سرم وعد لیدم معینا حتی تسخنہو ارزقات و انوات متیعہو فیہا طویلا یا رب محمد و آل محمد و اجل فرج قائم آل محمد اللہم صلی علی محمد و آل محمد میرا مالک دعا ہے جتنے مولا دے ماتمی ازادار پاک ذکر چاہے بیٹھیں تمام مومنہ دا پاک جگہ تے ٹر کے آیا عبادت شمار فرما جڑی جڑی نیک دعا دے لے چراک کے ذکر حسین چاہے بیٹھیں میرا مالک نیک دعا ماں قبول فرما بانیان مجلس میرے براوان دے خرچ خراجات لنگر نظر نیاز قبول فرما میرے بھائیان دے گھر وچ جو جو کمی ہے اس پاک ذکر دے صدقہ و کمی دور فرما اے جتنے مولا دے ماتمی جڑی جڑی نیک دعا دل دے شراک کے آئے بیٹھیں نیک دعا ماں قبول فرما دعا واسطے جتنے ہاتھ بلان دیں تمام مومنہ دے صغیرہ و کبیرہ گناہ ماں فرما سارے آمین اکسو میرا مالک کسے مولا دے ماتمی ازادار نوں اس وقت تک موت نہ آوے جب تک امام حسین دا زوار نہ آیا میرا مالک ساڑی آخری تے بہت بڑی دعا ہے ساڑی آخری وارث حجت القائم حادی مادی بادشاہ دا جلد ظہور فرما صلوات پڑھو باواز بلند صلوات انج کدی نہیں کسے پڑھے جی میں تسی صلوات پڑھ دے پڑھے نعرہ تکبیر اینج نہیں سارے جواب دیو نعرہ تکبیر نعرہ رسالت نعرہ رسالت نعرہ حیدری یا علی علیہ السلام باجماعتوں کے سونا نعرہ حیدری یا علی علیہ السلام حسینیت حسینیت یزیدیت یزیدیت دوہ جہنہ دی سین لے دشمنہ تے لانت بے شمار اہل بیت دے کل دشمنہ تے لانت بے شمار بر محمد و آل محمد بلندر صلوات اللہم صلی اللہ علیہ وسلم اجازت ہے جی ذکر پاک شروع کریے جنہیں ہم اپنے نظروں سے گرا دیتے ہیں جنہیں ہم اپنی نظروں سے گرا دیتے ہیں گل بڑی وڈی کردہ پیاں ایک محاورہ ہے نا نظروں سے گرا دینا ان میں ربائیت استعمال کیتا ہے جنہیں ہم اپنی نظروں سے گرا دیتے ہیں یہی آنسو تو جہنم کو بجا دیتے ہیں جنہیں ہم اپنی نظروں سے گرا دیتے ہیں یہی آنسو تو جہنم کو بجا دیتے ہیں ارے جینے والوں سے تو مرنے والے بہتر ہیں مولا علی صورت تو دکھا دیتے ہیں آباد رہو صلوات پڑھو محمد وآل محمد ذات ہے اگر میں آکھا نہ تجھے تھکے بیٹھے تے بھی گل کوئی کیونکہ مجلس میں ہم شروع ہوندی پئی یا پکھے دی وجہ کو تو نندہ رہ پی جیس وقت صلوات بھی ڈھلی تے بولن میں کوئی نہ یہ کربلا ایک اکیڈمی ہے اتھام والیم رضا پڑھیں دیں ذکر کربلا کر دیں سانو ملدہ کیے یہ کربلا ایک اکیڈمی ہے اتھام والیم رضا پڑھیں دیں سٹاف اندہ ہے کل بہتر اس حرف روچن آنا پڑھیں دیں سٹاف اندہ ہے کل بہتر اس حرف روچن آنا پڑھیں دیں انہا دے سبجیکٹ بھی عجیب ہیں ادب پڑھیں دیں حیاء پڑھیں دیں حسین جگنو صبر سکھیں دیں جناب غازی وفا پڑھیں دیں جیو یا علی مشکل کیا بات ہے آباد رو ہمیشہ وستے رو مولا کائنات تو ان کی صدا موساج نہ کریں ایک سونی تو اچھی صلوات پڑھو محمد والے محمد صلی اللہ علیہ وسلم میرے سامنے مولا حسین بادشاہ دے ماتمی ازادار زنجیر دے ماتمی بیٹھیں تے توڑے واسطے چار ستران بسم اللہ زندگیاں صلوات پڑھو محمد والے محمد بھائی فلک شہر مولا توڑی زندگی دراز فرماوے میرا سوال زمانے اتے پہلا قیدہ اصول دا ہے ایک کم تا ہے کہ میار دو ہن عجب سبق این سکول دا ہے
زوار شیعہ جے خون کڈن تے کفر و بدعت دے فتوی لگ دین اویس کرنی جے خون کڈے تا او صحابی رسول دا ہے زندگی اویس کرنی جے خون کڈے تے او صحابی رسول دا ہے یاد رکھ اویس کرنی بھی ماتمی ہے نہ تھوڑا آکھو نہ وافے رکھو اصول اے ہے ہن اکو وی یا شیعہ آکھو یا کافر آکھو بسم اللہ کرو صلوات انج پڑھو جویں لائق ہے صلوات بلند ہے اعوذ باللہ السمیع العلیم من الشیطان اللعیم الرجیم بسم اللہ الرحمن الرحیم صلوات للمتقین الصلاۃ والسلام علی اشرف الانبیاء والمرسلین صلوات الذی ارسلنا کلا رحمت للعالمین رسول دی ذات سونی صلوات غالب علی کل غالب امام المشارق والمغارب و امام المتقین نعرہ حیدر بنا وجود کے سر جو کلام کرتا ہے بسم اللہ عبادت سمجھ کے ایک روایت شروع کی تھی ہے بنا وجود کے سر جو کلام کرتا ہے پھر اس کلام کو اللہ سلام کرتا ہے پھر اسے کلام کو اللہ سلام کرتا ہے جہاں بھر کے یزیدوں کا بھرے زمانے میں فقط حسین ہی جینا حرام کرتا ہے کیا بات کیا بات قیدی تیری زندگی ہو دیکھو جی میں آیا پتا لگا جو قیدی آ گیا سلوات سارے رل کو پڑھو محمد والے محمد ذات اچھا میرے برا جا پھر میں نوں دے حکم کیتا انہاں کا مسدس انداز میں سنانی ہے تواڈی بھی اجازت ہے مسدس پڑھیے پچھلے برا سارے رل کے سلوات پڑھو محمد والے محمد ذات
بسم اللہ بسم اللہ پڑھ کے ذکر ذکر کرتا ہے بے ردا ابتدا ابتدا بسم اللہ کی بقا کے لیے سین اجڑ گئی نے بسم اللہ کی بقا کے لیے یہ گھر ہوا تباہ بسم اللہ والے گھران کو زندان شام جڑ مومن گھر چوئے نیت لے کے آئے ہو مجلس سے جا کے بند ہو رونا ہے جن لاش تے سکی بہن کسی نے رواں دیتا روان والے منت کریندا جڑن حسین دی مجلس چاویں غریب بن کے آیا کر ماتا تیرے پاس نالو امام بیٹھا ہوئے جڑا 40 سال خون روندا رہیا ہے ماتا تیرا منڈا ہی لا کے آ کے تو حیران کیڑا پتا میں میلے چولے نال بہن کیویں دفنائی آئی تھوڑی دیاں دے پردے سلاما تو جڑے ماتم کر کے روندے بیٹھے ہو جڑے روندے بیٹھے ہو ایک دعا پیا منگدا ایک وری آمین ضرور آکھے میرا اللہ انشاءاللہ او بھرا نہ مرے جینو رون والی بہن کوئی نہ ہوے بہنو شیرو جنازے چنگے نہیں لگدے جنہاں دے وال کھول کے رون والی بہن کوئی نہ ہوے او جڑے دھیاں دے پیو بیٹھے دوجی دعا پیا منگدا میرا اللہ انشاءاللہ او دی نہ مرے جنے پیکے غریب ہوویں تریجی دعا پیا منگدا میرا اللہ انشاءاللہ او بہن نہ مرے جندا بھرا غریب ہوے اسیں کیوں ودے روندے آئے شام دا بازار آئی کڑیاں دے ہتھاں تے نکی جی بہن دا جنازہ چائی ودائی رو رو کے صدکے جاواں صدکے جاواں بسم اللہ کراں سوائے اس غم دے دنیا دے کسے دکھ وچ کدی نہ رہو بسم اللہ کراں تیرے دیاں دے پردے سلامت ہوویں
ਜੇ ਬਿਸਮਿਲਾ ਕਰਾਂ ਬਹੁਤ ਸੋਹਣੇ ਮੁਕਾਨ ਅੱਜ ਨਾ ਰੋਸੇ ਤਾਂ ਕਦੋਂ ਨਾ ਰੋਸੇ ਜਿਹੜੇ ਮਾਤਮੇ ਦਾ ਮੁਕਾਨੀ ਬਣ ਕੇ ਬੈਠੇ ਜੇ ਅਲੀ ਉਹਨੂੰ ਵਾਲੀ ਵੇਲਾ ਪੜਦਾ ਮਜਲੇ ਸਜਾਇਆ ਬੈਠਾ ਮੇਰੇ ਨਾਲ ਤਰਾਏ ਵਾਦੇ ਕਰ ਪਹਿਲਾ ਵਾਦਾ ਕਰ ਜ਼ਿੰਦਗੀ ਅਜੇ ਬੋਲ ਕੇ ਕਿਸੇ ਬੱਚੇ ਨੂੰ ਜਿਹੜਾ ਗਨਾ ਦੇਵੇ ਜਿਹੜੇ ਨਿੱਕੀ ਔਲਾਦ ਦੇ ਪਿਓ ਬੈਠੇ ਹੋ ਦੂਜਾ ਵਾਦਾ ਕਰ ਜ਼ਿੰਦਗੀ ਅਜੇ ਬੋਲ ਕੇ ਕਿਸੇ ਬੱਚੇ ਨੂੰ ਮਾਰੇ ਨਹੀਂ ਰੋਵਾਣਾ ਦਾ ਤ੍ਰੀਜਾ ਵਾਦਾ ਕਰ ਯਾਰ ਜ਼ਿੰਦਗੀ ਅਜੇ ਬੋਲ ਕੇ ਕਿਸੇ ਬੱਚੇ ਨੂੰ ਮਾਰੇ ਸਹੀ ਤੇ ਬੱਚੇ ਨੂੰ ਮੂੰਹ ਤੇ ਨਾ ਮਾਰੇ ਬਈ ਜਾ ਫਿਰ ਜਿਹੜਾ ਨੀ ਕੋਈ ਵੱਡਾ ਬੰਦਾ ਬੱਚਿਆਂ ਨੂੰ ਮਰਿੰਦਾ ਏ ਬੱਚੇ ਦਾ ਹੋਰ ਵਾਸਤਾ ਕੋਈ ਨਹੀਂ ਲੱਗਦਾ ਨਿੱਕੇ ਨਿੱਕੇ ਹੱਥਾਂ ਨਾਲ ਆਪਣਾ ਚਿਹਰਾ ਲੁਕਾਉਂਦਾ ਏ ਅਸੀਂ ਕਿਉਂ ਵਧੇ ਰੋਂਦੇ ਆਏ ਕਰਬਲਾ ਨੂੰ ਲੈ ਕੇ ਸ਼ਾਮ ਤੱਕ ਜਡਾਣੀ ਹੁਸੈਨ ਦੀ ਧੀ ਨੂੰ ਸ਼ਿਮਰ ਮਾਰੇ ਆਏ ਬਈ ਜਾਨ ਮੇਰੀ ਸੈਨ ਮੂੰਹ ਤਾਂ ਨਾ ਹੀ ਲੁਕਾ ਸਕਦੀ ਜੋ ਸੈਨ ਦੇ ਹੱਥ ਬੱਧੇ ਹੋਏ ਜਿਹੜੇ ਬਹਿਣਾ ਦੇ ਬਿਰਾ ਬੈਠੇ ਹੋ ਮਿਹਨਤ ਕਰੇਂਦਾ ਜ਼ਿੰਦਗੀ ਚ ਭੁੱਲ ਕੇ ਕਦੀ ਭੈਣ ਨਾਲ ਨਾਰਾਜ਼ ਨਾ ਹੋਵੇ ਬਹਿ ਜਾਣ ਉਸ ਭੈਣ ਦੀ ਜ਼ਿੰਦਗੀ ਕੋਈ ਨਹੀਂ ਆਉਂਦੀ ਜਾਂਦਾ ਬਿਰਾ ਰੁੱਸ ਜਾਵੇ ਰੋਵਣ ਲਿਆ ਅਗਰ ਉਸ ਭੈਣ ਦਾ ਬਿਰਾ ਪੰਜਾਂ ਸਾਲਾਂ ਦੇ ਬਾਅਦ ਉਸ ਭੈਣ ਦੀ ਗਲੀ ਚੋਂ ਲੰਘਦਾ ਏ ਭੈਣ ਬਿਰਾ ਦੀ ਕੰਨ ਵੇਖ ਕੇ ਅਜੇ ਮੇਰੇ ਨਾਲ ਬੋਲ ਭਾਵੇਂ ਨਾ ਬੋਲ ਸ਼ਾਲਾ ਤੱਤੀ ਹਵਾ ਨਾ ਲੱਗੀ ਦੁਆ ਦੇ ਹੱਥ ਜਾ ਕੇ ਅਜੇ ਮੇਰੇ ਨਾਲ ਬੋਲ ਭਾਵੇਂ ਨਾ ਬੋਲ ਮਾਣ ਤਾਂ ਮੇਰਾ ਏ ਤੜੀ ਮਰਜ਼ੀ ਮੈਂ ਕੋਈ ਨਾਰਾਜ਼ ਕੋਈ ਨਹੀਂ ਬਾਈ ਜਾਣੂ ਆ ਭੈਣ ਬਿਰਾ ਦੁਆ ਦੀ ਮੈਨੂੰ ਵੀ ਤਾਡੇ ਜਾਂ ਨਾ ਡੇ ਤੇਰੀ ਮਰਜ਼ੀ ਮੈਂ ਕੋਈ ਨਾਰਾਜ਼ ਕੋਈ ਨਹੀਂ ਹੁਣ ਜਿਹੜੇ ਚਿੱਠੀਆਂ ਡਾਲੀਆਂ ਦੇ ਬਜ਼ੁਰਗ ਦੇ ਮਾਤਮੇ ਬੈਠੇ ਹੋ ਤੁਹਾਡੇ ਤੇ ਸਵਾਲ ਕਰਦਾ ਜਿਹੜੀ ਭੈਣ ਬਿਰਾ ਨੂੰ ਵੀ ਦੀ ਮਾਫ ਚੱਕਰਦੀ ਹੈ ਕੋਈ ਸ਼ੈ ਮੰਗਦੀ ਹੈ ਜਾਂ ਕੋਈ ਨਾ ਰੋਵਣ ਲਿਆਊ ਆ ਭੈਣ ਬਿਰਾ ਦੁਆ ਦੀ ਜਡਰ ਮੇਰੀ ਮੌਤ ਦੀ ਖਬਰ ਸੁਣੇ ਮੈਨੂੰ ਕਫਨ ਜ਼ਰੂਰ ਪਵਾਵੇ ਅਸੀਂ ਕਿਉਂ ਵਧੇ ਰੋਂਦੇ ਆਏ ਸ਼ਾਮ ਦਾ ਜ਼ਿੰਦਾਨ ਆਏ ਬਿਰਾ ਰਾਤ ਵਧਾ ਰੋਂਦਾ ਆਈ ਨਿੱਕੀ ਜਿਹੀ ਭੈਣ ਹੱਥ ਜੋੜ ਕੇ ਆਜੇ ਰਾਤ ਕਿਉਂ ਰੋਂਦਾ ਏ ਮੈਂ ਕੋਈ ਕਫਨ ਪਈ ਮੰਗਦੀ ਆ ਰੋ ਕੇ ਆਦੀ ਆਈ ਮੈਂ ਜਾਣਦੀ ਆ ਤੂੰ ਮੇਰਾ ਗਰੀਬ ਬਿਰਾ ਏ ਤੈਨੂੰ ਸ਼ਾਮ ਖਾ ਗਈ ਏ ਰੋ ਕੇ ਆਦੀ ਆ ਮੈਂ ਜਾਣਦੀ ਆ ਮੇਰਾ ਕੱਲਾ ਬਚ ਗਈ ਏ ਬਿਸਮਿਲਾ ਕਰਾਂ ਬਿਸਮਿਲਾ ਕਰਾਂ ਜੀ ਬਿਸਮਿਲਾ ਕਰਾਂ ਮੌਲਾ ਪੁਰਸਾ ਕਬੂਲ ਫਰਮਾਵੇ ਜੀ ਬਿਸਮਿਲਾ ਕਰਾਂ ਮੇਰੇ ਸਾਹਮਣੇ ਜਿਤਨੇ ਭੈਣਾਂ ਦੇ ਬਿਰਾ ਬੈਠੇ ਹੋ ਇੱਕ ਗੱਲ ਦਾ ਤੁਹਾਡੇ ਕੋਲ ਜਵਾਬ ਮੰਗਦਾ ਇੱਜ਼ਤ ਵਾਲਾ ਜਿਹੜਾ ਨੀ ਕੋਈ ਬਿਰਾ ਭੈਣ ਦੇ ਨਾਲ ਬਾਜ਼ਾਰ ਜਾਂਦਾ ਏ ਜਿਹੜੀ ਜਾ ਤੇ ਰਸ਼ ਵੱਧ ਵੰਜੇ ਬਿਰਾ ਭੈਣ ਨੂੰ ਆਦਾ ਘਬਰਾ ਨਹੀਂ ਮੈਂ ਜੋ ਤੇਰੇ ਨਾਲ ਆ ਰੋਵਣ ਵਾਲੇ ਜਿਹੜੇ ਵੇਲੇ ਸ਼ਾਮ ਦੇ ਬਾਜ਼ਾਰ 'ਚ 5 ਲੱਖ ਬਦਮਾਸ਼ ਦਾ ਰਸ਼ ਬਣਿਆ ਏ 4 ਸਾਲਾਂ ਦੀ ਭੈਣ ਬਿਰਾ ਨੂੰ ਆਦੀ ਸਜਾਦ ਘਬਰਾ ਨਹੀਂ ਮੈਂ ਜੋ ਤੇਰੇ ਨਾਲ ਆ ਸਯਾਦਾ ਦਾ ਮੇਰਾ ਹੱਕ ਬਣਦਾ ਈ ਮੈਂ ਤੈਨੂੰ ਤਸਲੀਆਂ ਦੇਵਾਂ ਤੂੰ ਮੈਨੂੰ ਤਸਲੀਆਂ ਕਿਉਂ ਦਿੰਦੀ ਏ ਰੋ ਕੇ ਆਦੀ ਏ ਜੇ ਮੈਂ ਬਾਜ਼ਾਰ 'ਚ ਮਰ ਵੰਜਾਂ ਮੇਰਾ ਮਈਅਤ ਤਾਂ ਤੁਸੀਂ ਜਾ ਲੈ ਸੋ ਰੋ ਕੇ ਆਦੀ ਏ ਜੇ ਤੂੰ ਬਾਜ਼ਾਰ 'ਚ ਮਰ ਗਈ ਤੇਰਾ ਮਈਅਤ ਕੌਣ ਚੈਸੀ ਸਦਕੇ ਜਾਵਾਂ ਸਦਕੇ ਜਾਵਾਂ ਬਿਸਮਿਲਾ ਕਰਾਂ ਮੌਲਾ ਤੇਰਾ ਮਾਤਮ ਕਬੂਲ ਫਰਮਾਵੇ ਆਦਾ ਪਿਆ ਹੱਥੇ ਧੀਆਂ ਦੇ ਪਿਓ ਬੈਠੇ ਹੋ ਬਿਸਮਿਲਾ ਕਰਾਂ ਹੋ ਮੈਂ ਨਹੀਂ ਆਦੀ ਮੇਰੀ ਕੈਦ ਛੁੜਾ ਮੇਰਾ ਰੱਬ ਦੇ ਨਾਮ ਜਿਹੜੇ ਹੁਸੈਨ ਦੇ ਹਲਕੇ ਦੇ ਮਾਤਮ ਬੈਠੇ ਹੋ ਅਗਲੀ 70 ਮਾਤਮ ਵਾਸਤੇ ਪੜ੍ਹਦਾ ਮੇਰੀ ਸ਼ਾਨ ਮੰਗਿਆ ਕੀ ਹੈ ਰੋਵਣ ਵਾਲੇ ਉੱਚਾ ਰੁੰਦੀ ਹੁਸੈਨ ਦੀ ਬਿਰਾਦ ਗੱਲ 'ਚ ਬਾਈ ਪਾ ਕੇ ਆ ਜੇ ਮੈਂ ਕੁਛ
ਦੀ ਧੁੱਪੇ ਗਈਏ ਉਹ ਲੱਗੀ ਵੈਸਾ ਪਿਓ ਸਦਕੇ ਜਾਵਾ ਰੋਵਣ ਵਾਲੇ ਬਾਬੇ ਦਾ ਸਰਦੀ ਦੇ ਸੀਨੇ ਤੇ ਆਇਆ ਏ ਰੋਵਣ ਵਾਲਿਓ ਕਰਬਲਾ ਦਾ ਮੈਦਾਨ ਆਈ ਧੀ ਪਿਓ ਨੂੰ ਮਿਲਣ ਗਈ ਤੇ ਪਿਓ ਦੀ ਮੁੱਖ ਗਈ ਰੋਵਣ ਵਾਲੇ ਸ਼ਾਮ ਦਾ ਜ਼ਿੰਦਾਨ ਆਈ ਪਿਓ ਧੀ ਨੂੰ ਮਿਲਣ ਆਇਆ ਤੇ ਧੀ ਦੀ ਮੁੱਖ ਗਈ ਸ਼ਿਮਰ ਬੇਗੈਰਤ ਸਾਹਮਣੇ ਆ ਕੇ ਆਦਾ ਸੱਜਾਦ ਜਿਹੜਾ ਕੈਦੀ ਕੈਦ ਚ ਮਰੇ ਉਹਨੂੰ ਕਫਨ ਯਜ਼ੀਦ ਡੈਂਦਾ ਏ ਉਹ ਜਿਹੜੇ ਧੀਆਂ ਦੇ ਪਿਓ ਬੈਠੇ ਹੋ ਯਜ਼ੀਦ ਦੇ ਕਫਨ ਦਾ ਨਾਮ ਆਇਆ ਮੇਰੀ ਸਹਿਣ ਦਾ ਮਈਆ ਤੇ ਕੰਮ ਗਿਆ ਏ ਤੇ ਰੋ ਕੇ ਯਾਦ ਏ ਮੈਨੂੰ ਕਫਨ ਦੀ ਕੋਈ ਸਜਾ ਸਜਾ ਰੋ ਕੇ ਆਦੀ ਜੇ ਫੜ ਸਕਦਾ ਏ ਨਜ਼ਾਲਮ ਤੂੰ ਹੋ ਮੇਰੇ ਲੱਥੇ ਹੋਏ ਤੋਰੇ ਬਿਸਮਿਲਾ ਕਰਾਂ ਆਬਾਦ ਰਹੋ ਹਮੇਸ਼ਾ ਵਸਦੇ ਰਹੋ ਮੌਲਾ ਫਰੂਸ ਕਬੂਲ ਫਰਮਾਵੇ ਇਸ ਪਾਕ ਜ਼ਿਕਰ ਦਾ ਸਦਕਾ ਮੌਲਾ ਤੁਹਾਡੇ ਨੇਕ ਦੁਆਵਾਂ ਕਬੂਲ ਫਰਮਾਵੇ ਸਿਵਾਏ ਗਮੇ ਹੁਸੈਨ ਦੇ ਦੁਨੀਆਂ ਦੇ ਕਿਸੇ ਦੁੱਖ 'ਚ ਕਦੇ ਨਾ ਰਹੋ ਮੇਰੇ ਭਰਾ ਦੇ ਘਰ ਵਿੱਚ ਜੋ ਜੋ ਕਮੀ ਹੈ ਮੌਲਾ ਕਮੀ ਦੂਰ ਫਰਮਾਵੇ ਜਿਹੜੀ ਜਿਹੜੀ ਨੇਕ ਦੁਆ ਦੇ ਵਿੱਚ ਰੱਖ ਕੇ ਮੌਲਾ ਦੇ ਮਾਤਮੇ ਆਜ਼ਾਦ ਰਾਏ ਬੈਠੇ ਮੌਲਾ ਨੇਕ ਦੁਆਵਾਂ ਕਬੂਲ ਫਰਮਾਵੇ ਬਰਾਵਾਂ ਦੇ ਹੁਕਮ ਦੀ ਤਾਮੀਲ ਵਾਸਤੇ ਅਗਰ ਮੇਰੇ ਸਾਰੇ ਬਰਾਵਾਂ ਦੀ ਇਜਾਜ਼ਤ ਹੋਵੇ ਤਾਂ ਇੱਕ ਦੋ ਸ਼ਿਰ ਕਸੀਦੇ ਦੇ ਸੁਣਾ ਲਈਏ ਇਬਾਦਤ ਸਮਝ ਕੇ ਸਾਰੇ ਰਲ ਕੇ ਸਲਵਾਤ ਪੜੋ ਮੁਹੰਮਦ ਦਾਵਾ ਕਦੀ ਨਹੀਂ ਝੂਠਾ ਹੁੰਦਾ ਜੇ ਨਾਲ ਹੁੰਦੇ ਦਲੀਲ ਹੋਵੇ ਮੁਦਈ ਮੁਕਦਮਾ ਉਹ ਜੀਤ ਗਿੰਦਾ ਜੇ ਨਾਲ ਕਾਬਿਲ ਵਕੀਲ ਹੋਵੇ ਇਹ ਨਾਜ਼ ਸਾਕੂ ਐਲਾਨ ਸੁਣ ਗਿੰਦ ਬੰਦਾ ਜਿਤਨਾ ਜ਼ਲੀਲ ਹੋਵੇ ਉਹ ਜੱਜ ਦੀ ਮਰਜ਼ੀ ਕੋ ਫੇਰ ਗਿੰਦਾ ਹੁਸੈਨ ਜਾਂਦੀ ਅਪੀਲ ਹੋਵੇ ਸੋਹਣੇ ਤਾਂ ਉੱਚੀ ਸਲਵਾਤ ਪੜੋ ਬਾਦਸ਼ਾਹ ਹੁਸੈਨ ਦੀ ਜ਼ਾਤ ਤੇ ਜ਼ਮਾਨੇ ਦੀ ਹੋਸ਼ ਮੰਦੀ ਵੇਖੋ ਤੇ ਲਮ ਜਜ਼ਲ ਦੀ ਪਸੰਦੀ ਵੇਖੋ ਜ਼ਮਾਨੇ ਦੀ ਹੋਸ਼ ਮੰਦੀ ਵੇਖੋ ਤੇ ਲਮ ਜਜ਼ਲ ਦੀ ਪਸੰਦੀ ਵੇਖੋ ਨਬੀ ਦੇ ਮੋਢੇ ਤੇ ਪਾਕ ਹੁਸੈਨ ਅਕਲ ਦੇ ਅੰਧੇ ਬੁਲੰਦੀ ਵੇਖੋ ਬਿਸਮਿਲਲਾ ਕਰਾਂ ਜ਼ਿੰਦਗੀਆਂ ਹੋਣ ਬਾਦਸ਼ਾਹ ਹੁਸੈਨ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰੇ ਕਸੀਦੇ ਦਾ ਇੱਕ ਸ਼ੇਰ ਪੜ੍ਹ ਕੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਚੈੱਕ ਕਰ ਲਵਾਂ ਜੋ ਹੋਰ ਕਸੀਦਾ ਸੁਣ ਸੋ ਜਾਏ ਇਸ ਕਸੀਦੇ ਤੇ ਮੈਂ ਮੁਕਾ ਦੇਵਾਂ ਅੱਛਾ ਜੀ ਕਿਉਂਕਿ ਫਿਤਰਤ ਇਨਸਾਨੀ ਇਨਸਾਨ ਤੇ ਔਖਾ ਵਕਤ ਆ ਜਾਂਦਾ ਬਈ ਕੁਰਬਾਨ ਪਰੇਸ਼ਾਨੀਆਂ ਆ ਜਾਂਦੀਆਂ ਬੰਦੇ ਜਿੱਦੇ ਵੀ ਜਾਵਣ ਸਾਡਾ ਦਰਵਾਜ਼ਾ ਮੁਹੰਮਦ ਵਾਲੇ ਮੁਹੰਮਦ ਦਾ ਸਾਡੀਆਂ ਸਾਰੇ ਪਰੇਸ਼ਾਨੀਆਂ ਕੁੱਲ ਮੁਸ਼ਕਲਾਤ ਇੱਥੇ ਹੱਲ ਹੁੰਦੀਆਂ ਇੱਕ ਬੰਦੇ ਸਵਾਲ ਕੀਤਾ ਅਗਰ ਔਖਾ ਵਕਤ ਆ ਜਾਵੇ ਤੇ ਕੀ ਕਰੀਏ ਤੇ ਮੈਂ ਜਿਹੜਾ ਮਸ਼ਵਰਾ ਦਿੱਤਾ ਉਹ ਕਸੀਦਾ ਸੁਣਾਵਾਂ ਅਗਲੇ ਪਿਛਲੇ ਰਲ ਕੇ ਸੋਹਣੀ ਸਲਵਾਤ ਪੜੋ ਸਾਈਆਂ ਦੀ ਜ਼ਾਤ ਤੂੰ ਪੜੇ ਨਾ ਦੇ ਅਲੀ ਮੁਸ਼ਕਿਲ ਘੜੀ ਜਾਣੇ ਅਲੀ ਜਾਣੇ ਬਿਸਮਿਲਲਾ ਕਰਾਂ ਜਿਹੜਾ ਬੰਦਾ ਚੁੱਪ ਕਰ ਗਿਆ ਮੈਨੂੰ ਸਮਝ ਆ ਜਾ ਸੀ ਜੋ ਇਹਨੂੰ ਵੀ ਮਸ਼ਵਰਾ ਚੰਗਾ ਨਹੀਂ ਲੱਗਦਾ ਪਿਆ ਤੁਹਾਡੀਆਂ ਜ਼ਿੰਦਗੀਆਂ ਮੈਂ ਤੂੰ ਪਾੜੇ ਨਾ ਦੇ ਅਲੀ ਮੁਸ਼ਕਿਲ ਘੜੀ ਜਾਣੇ ਅਲੀ ਜਾਣੇ ਤੂੰ ਪਾੜੇ ਨਾ ਦੇ ਕਰਾਂ ਆਬਾਦ ਰਹੋ
ਇੱਕ ਮਲੰਗ ਮੇਰੇ ਸਾਹਮਣੇ ਆ ਕਹਿੰਦਾ ਯਾਰ ਸਾਨੂੰ ਮੌਲਵੀ ਡਰਿੰਦਾ ਜੋ ਕਬਰ ਬੋਂ ਔਖੀ ਹੈ, ਕਬਰ ਬੋਂ ਤੰਗ ਹੈ, ਕਬਰ ਬੋਂ ਅੰਧਾਰੀ ਹੈ, ਕਬਰ ਦੇ ਵਿੱਚ ਹਨੇਰਾ ਹੋਣਾ ਤੇ ਬੜਾ ਖੌਫ ਹੋਣਾ। ਉਸ ਆਖਿਆ ਮੌਲਵੀ ਸਾਨੂੰ ਕਬਰ ਤੋਂ ਡਰਿੰਦਾ। ਮੈਂ ਆਖਿਆ ਬੇਸ਼ੱਕ ਡਰਾਵੇ ਪਿਆ, ਲੇਕਿਨ ਮੇਰੀ ਇੱਕ ਗੱਲ ਯਾਦ ਰੱਖੇ, ਤੇ ਕੁਹਾਰੀ ਕੋਈ ਤੁਸੀਂ ਬਾਈ ਜਾਨ ਸੁਣਨ ਦਾ ਹੱਕ ਅਦਾ ਕੀਤਾ, ਤੁਹਾਡੀ ਮੁਹੱਬਤ ਵੇਖ ਕੇ ਅਗਲਾ ਸ਼ੇਰ ਪੜ੍ਹਦਾ ਪਿਆ। ਮਹਿਸ਼ਰ ਦਾ ਮੈਦਾਨ, ਟੋਲਿਆਂ ਦੇ ਟੋਲੇ, ਸਾਰੇ ਜਹਾਨਾਂ ਵਿੱਚ ਇੱਕ ਮਾਤਮੀਆਂ ਦਾ ਟੋਲਾ ਸਾਹਮਣੇ ਆਇਆ ਹੈ, ਸਿੱਧਾ ਜੰਨਤ। ਇੱਕ ਬੰਦਾ ਸਾਹਮਣੇ ਆ ਕੇ ਪੁੱਛਦਾ, ਸਾਡੇ ਕੋਲ ਤੁਸੀਂ ਸਾਰਾ ਹਿਸਾਬ ਕਿਤਾਬ ਪੁੱਛਿਆ ਹੈ, ਤੇ ਆ ਜਿਹੜੇ ਕਾਲਿਆਂ ਕੱਪੜਿਆਂ ਵਾਲੇ ਗਏ ਨੇ ਇਹਨਾਂ ਕੋਲ ਕਿਉਂ ਨਹੀਂ ਪੁੱਛਿਆ? ਉਸ ਵੇਲੇ ਵੱਡਾ ਫਰਿਸ਼ਤਾ ਸਾਹਮਣੇ ਆ ਕੇ ਆਦਾ ਹੈ, ਹੋਵੇ ਹਲਕੇ ਦਾ ਮਾਤਮ ਦਾ ਰਿਆਜ਼ ਜਨ ਹੋਵੇ, ਸ਼ਾਹੇ ਕਰਬਲੇ ਦੀ ਉਲਫਤ ਵਿੱਚ ਜਿੰਦਾ ਜ਼ਖਮੀ ਬਦਨ ਹੋਵੇ, ਹਸ਼ਰ ਦੇ ਵਿੱਚ ਉਹ ਸ਼ਾਦਾ ਮਾਤਮੀ ਜਾਣੇ ਅਲੀ ਜਾਣੇ। ਤੁਹਾਡੇ ਸੁਣਾ ਦੇਖਿਆ, ਲਓ ਅੱਜ ਮੈਂ ਤੁਹਾਨੂੰ ਚੈੱਕ ਕਰਨਾ ਹੈ, ਉਹ ਮੈਂ ਕਰ ਲਿਆ। ਅਗਰ ਤੁਸੀਂ ਇਸ ਕਸੀਦੇ ਦੇ ਢਿੱਲੇ ਪੈ ਜਾਂਦੇ ਤਾਂ ਮੈਂ ਮੁਕਾ ਛੱਡਣਾ, ਲੇਕਿਨ ਹੁਣ ਤੁਸੀਂ ਹੱਕਦਾਰ ਹੋ, ਤੁਸੀਂ ਸਲਵਾਦ ਪੜ੍ਹੋ, ਮੈਂ ਕਸੀਦਾ ਸੁਣਾਵਾਂ। ਹੁਣ ਸਲਵਾਦ ਵੀ ਅੱਗੇ ਨਾਲ ਉੱਚੀ ਹੋ ਗਈ। ਹਾਂਜੀ ਜਾ ਕਹਿੰਦਾ, ਦੁਨੀਆਂ 'ਤੇ ਹਰ ਬੰਦੇ ਆਪਣੀ ਆਪਣੀ ਸੋਚ ਦੇ ਮੁਤਾਬਿਕ ਆਪਣਾ ਆਪਣਾ ਪੀਰ ਬਣਾਇਆ ਹੈ। ਜਿਤਨੀ ਕਿਸੇ ਦੀ ਜ਼ਹਿਨੀ ਰਸਾਈ ਹੈ ਆਪਣੀ ਸਰਚ ਹੈ, ਲੇਕਿਨ ਦੁਨੀਆਂ ਦਾ ਕੋਈ ਬੰਦਾ ਮੈਦਾਨ 'ਚ ਇਹ ਦਾਅਵਾ ਨਹੀਂ ਕਰ ਸਕਦਾ ਜੋ ਮੇਰੇ ਪੀਰਾਂ ਵਰਗਾ ਕਿਸੇ ਦਾ ਪੀਰ ਕੋਈ ਨਹੀਂ। ਉਹ ਸਿਰਫ ਅਸੀਂ ਦਾਅਵਾ ਕਰ ਸਕਦੇ ਹਾਂ। ਇੱਕ ਬੰਦੇ ਪੁੱਛਿਆ, ਉਹ ਲੱਗਾ ਤੁਸੀਂ ਇਹ ਕਿਵੇਂ ਦਾਅਵਾ ਕਰ ਸਕਦੇ ਹੋ? ਤੇ ਮੈਂ ਜਿਹੜਾ ਜਵਾਬ ਦਿੱਤਾ ਕਸੀਦਾ ਸੁਣਾਵਾਂ, ਅਗਲੇ ਪਿਛਲੇ ਰਲ ਕੇ ਸੋਹਣੀ ਤੇ ਉੱਚੀ ਸਲਵਾਰ ਪੜੋ, ਮੁਹੰਮਦ ਵਾਲੇ ਮੁਹੰਮਦ ਸਾਹਿਬ। ਬੇੜਾ ਕੰਧੀ ਲਾਵਣ ਵਾਲੇ, ਬੇੜਾ ਕੰਧੀ ਲਾਵਣ ਵਾਲੇ, ਬੇੜਾ ਕੰਧੀ ਲਾਵਣ ਵਾਲੇ, ਬੇੜਾ ਕੰਧੀ ਲਾਵਣ ਵਾਲੇ, ਯਾਨੀ ਬੇੜਾ ਤਾਰਨ ਵਾਲੇ, ਬੜੇ ਅਰਸੇ ਬਾਅਦ ਨਜ਼ਰ ਆਇਓ। ਹਾਂਜੀ ਲਾਵਣ ਵਾਲੇ ਹਾਸ਼ਮੀ ਸੈਯਦ ਬਾਰਾਂ ਨੇ, ਬੜੀਆਂ ਬੋਲ ਕੇ ਛੋੜਨ ਵਾਲੇ ਪੂਰੇ ਪੀਰ ਹਜ਼ਾਰਾਂ ਨੇ। ਬਿਸਮਿਲ੍ਲਾ ਕਰਾਂ, ਬੜੀਆਂ ਬੋਲ ਕੇ ਛੋੜਨ ਵਾਲੇ ਕੂੜੇ ਪੀਰ ਹਜ਼ਾਰਾਂ ਨੇ। ਤੁਹਾਡੀਆਂ ਜ਼ਿੰਦਗੀਆਂ ਵਿੱਚ ਇੱਕ ਬੜਾ ਵੱਡਾ ਸਖੀ ਗੁਜ਼ਰਿਆ ਜਾਂਦਾ ਨਾਂ ਹਾਤਿਮ ਤਾਈ। ਇੱਕ ਬੰਦਾ ਮੇਰੇ ਸਾਹਮਣੇ ਆ ਕੇ ਪੁੱਛਦਾ, ਤੂੰ ਆਦਾ ਅਲੀ ਬੜਾ ਵੱਡਾ ਸਖੀ ਹੈ, ਹਾਤਿਮ ਤਾਈ ਵੀ ਬੜਾ ਵੱਡਾ ਸਖੀ ਗੁਜ਼ਰਿਆ ਹੈ, ਬਈ ਜਨ ਹਾਤਿਮ ਤਾਈ ਦਾ ਨਾਮ ਆਇਆ ਤਾਂ ਮੈਂ ਇਹੋ ਜਵਾਬ ਦਿੱਤਾ ਹੈ, ਹਾਤਿਮ ਦਾ 40 ਦਰਵਾਜ਼ਾ ਮਿਲਦ ਮੁਸ਼ਕਿਲ ਵਾਰੀ, ਇੱਕ ਦਰਵਾਜ਼ਾ ਹੈ ਹੈਦਰ ਦਾ ਕਰਾਂ। ਤੁਹਾਡੀਆਂ ਜ਼ਿੰਦਗੀਆਂ ਵਿੱਚ ਅਗਲੀ ਸਤਰ ਤੇ ਬੋਲਣਾ, ਉਸ ਬੰਦੇ ਜਿਹੜਾ ਮੌਲਾ ਦਾ ਲੰਗਰ ਖਾਂਦਾ ਹੈ, ਆਬਾਦ ਰਹੋ ਹਾਤਮ ਦਾ 40 ਦਰਵਾਜ਼ਾ ਮਿਲਦੀ ਮੁਸ਼ਕਿਲ ਵਾਰੀ ਏ,
موج بہاراں نے ملا توں ویکھا نہیں سکدا تینوں رب دیاں ماراں نے اوئے جیو چلو سونا نارا لائن شیر سونا بھجن قصیدہ وہ ہوندا ہے جنہ شیر دے اُتے شیر آ اے نہ جی ایک شیر چنگا پڑھ کے اس تے بعد ڈھلا آ جائے قصیدہ دے ہاں چڑھدا جاوے قصیدہ ہن تہاڈی محبت وی کہ میں اگے نال بڑا شیر پڑھدا پیاں ایک ہور سوالی میرے مولا دے بوئے تے آ کے دا مولا بھکھا روٹی دے روٹی دا نام آیا تے ہویا کیا اے روٹی کی تے در ہے در تے ایک فقیر جو آیا اے روٹی بدلے پاک سخی نے وکھرا رنگ چلایا اے ایک ایک اٹھ تے سو سو تھیلی سبحان اللہ ہمیشہ واسطے آباد رہو ایک شعر پڑھا تھکتے نہ ہو گئے اجازت ہے نا اگر ایک بندے داڑھی رکھی ہوئے نا کوئی بندہ پوچھے کی ہے کیا دن پاک رسول دی پچھلے برائے میں گل اگر کوئی بندہ مسواک مارتا پیوے کی کرتا پیا پاک رسول دی یعنی کہ جڑا کوئی چنگا عمل کرے کوئی بندہ پوچھے تے آدن پاک رسول دیے جنہاں نو ہر کام دے وچ سنت یاد ہے نا اس قصیدے چوں انہاں نال میں اک گل کرنی ہے تے جڑا بندہ جان کے چپ کر گیا نا تے مڑ میں نہ دکھ تے لگنا ہے تے او گل بھی بڑی ہے پڑھیا قصیدہ اے لوکا سنتا یاد رکھیاں لوکا سنتا آباد رہو لانتیے بسم اللہ کرم لانتیے ہر او بندہ جیڑا خم والا اعلان بھول گئے چاچا میرے دیکھ بندے سوال کیتا کیڑا اعلان جیڑا بھول گئے او اعلان دسا اعلان یاد کرا اعلان دے پوچھے تے میں او جواب دتا ہے خم تے دسیا سونے نبی اج تو تہاڈا مولا علی پڑھ دے ہن نبی دا کلمہ پڑھ دے ہن نبی دا ول وی کلمے دی پہچان بھول گئے بسم اللہ کرا علی علی بسم اللہ کرا 18 ذی الحج غدیر دا میدان نبیوں دے سلطان فرمایا جڑے اگاں ٹر گئے انہاں نوں واپس بلاؤ جڑے پیچھے رہ گئے نال رلاؤ اچھا جڑے ویلے سارا اکٹھ ہوئے نا خالق کہندا تے آواز جبرائیل جی رب جلیل جلدی کر میرے حبیب نوں آکھ ایو موقع ہے میرے حبیب نوں آکھ جبرائیل دی آواز کیڑی گل کرنی ہے خالق کہندا تے آواز میرے رسول نوں آکھ اللہ پہ آ دے اج ہے موقع مقدم کا چا ویر اپنے نوں پگ بتا چا ہوندا دھیان ہی کوئی نہیں جڑا چپ کر کے بیٹھا جیو آباد رہو اج ہے موقع مقدم کا چا ویر اپنے نو پگ بدا چا اج ہے موقع مقدم کا چا ویر اپنے نو پگ بدا چا
ਜਿੰਦੇ ਰਹੋ ਜਿਹੜੇ ਮੂਮਿਨ ਘਰ ਚੂਹੇ ਨੀਆਂ ਤੋਂ ਲੈ ਕੇ ਆ ਬੈਠੇ ਹੋ ਜੋ ਅਸਾਂ ਮਜਲੇ ਸੇ ਜਾ ਕੇ ਉਹਨੂੰ ਰੋਣਾ ਹੈ ਜਿਹਦੀ ਲਾਸ਼ ਤੇ ਸੱਕੀ ਬਹਿਣ ਨੂੰ ਕਿਸੇ ਨੇ ਰੋਣਾ ਹੈ। 15 ਸ਼ਵਾਲ ਦਾ ਦਿਨ ਨਹੀਂ, ਮਾਤਮ ਤੋਂ ਘੱਟ ਨਹੀਂ, 10 ਮੁਹਰਮ ਤੋਂ ਘੱਟ ਨਹੀਂ, ਤੇਰਾ 6ਵਾਂ ਇਮਾਮ ਅੱਜ ਦੁਨੀਆ ਤੋਂ ਟੁਰਿਆ ਹੈ। ਆਖਰੀ ਜ਼ਾਕਰ ਸ਼ਹਾਦਤ ਪੜ੍ਹਸੀ, ਮੈਂ ਤੇਰੀ ਇਬਾਦਤ ਵਾਸਤੇ ਇੱਕ ਦੋ ਬੈਣ ਪੜ੍ਹਦਾ ਜਿਹੜੇ ਪੁਰਸਾਦਾਰ ਮਾਤਮੇ ਦਾ ਮੁਕਾਣੀ ਬਣ ਕੇ ਬੈਠੇ ਬੈਠੇ ਜੰਜ ਅਲੀ ਅਕਬਰ ਦੀ ਬਿਸਮਿਲਲਾ ਕਰਾਂ ਆਬਾਦ ਰਹੋ। ਰਹਿਬ ਨੂੰ 7 ਪੁੱਤਰ ਮਿਲ ਗਏ, ਰੋਵਣ ਲਿਓ 7ਵੇਂ ਪੁੱਤਰ ਦੇ ਬਾਅਦ ਰਹਿਬ ਮਦੀਨੇ ਆਇਆ। ਕੁਝ ਦਿਨ ਰਹਿਣ ਦੇ ਬਾਅਦ ਇਜਾਜ਼ਤ ਮੰਗੀ ਤਾਂ ਤੁਰੇ ਆਏ। ਯਾ ਆਖੇ ਜਾਂਸੂ ਆ ਗਏ, ਮੇਰੇ ਮੌਲਾ ਦੀ ਆਵਾਜ਼ ਆਈ ਹੈ, ਰਹਿਬ ਪੁੱਤਰ ਜੋ ਮਿਲ ਗਏ ਨੇ, ਹੁਣ ਰੋਂਦਾ ਕਿਉਂ ਹੈ? ਹੱਥ ਜੋੜ ਕੇ ਆਦਾ ਮੌਲਾ ਆਪ ਦੱਸਾ, ਅਲੀ ਅਕਬਰ ਦੀ ਸ਼ਾਦੀ ਹੋਵੇ, ਮੈਂ ਨਾ ਆਵਾਂ ਮੈਂ ਮਰ ਵੈਸਾ। ਰੋਣ ਵਾਲੇ ਅਲੀ ਅਕਬਰ ਦੀ ਸ਼ਾਦੀ ਦਾ ਨਾਮ ਆਇਆ, ਹੁਸੈਨ ਦੀ ਦਾੜੀ ਹਜਵਾ ਨਾਲ ਪੁੱਸ ਗਈਏ। ਰਹਿ ਬਾਤ ਜੋੜ ਕੇ ਆਦਮ ਵਾਲਾ, ਕੋਈ ਗਲਤੀ ਹੋ ਗਈ ਹੈ, ਮੈਂ ਮਾਫ਼ੀ ਮੰਗਦਾ, ਤੂੰ ਰੁੰਨਾ ਕਿਉਂ ਹੈ? ਸੈਦਾ ਦਾ ਤਾਂ ਸ਼ਾਦੀ ਦਾ ਨਾਂ ਚਾਇਆ ਹੈ, ਤੇ ਮੈਂ ਚੜ੍ਹਦੀ ਵੇਦਾ ਪਈਆਂ। ਹੱਥ ਜੋੜ ਕੇ ਆਦਮ ਵਾਲਾ, ਮਤ ਮਿਹਨਤ ਲਾ, ਅਲੀ ਅਕਬਰ ਦੀ ਸ਼ਾਦੀ ਦੀ ਕੋਈ ਤਾਰੀਖ ਦੱਸਾ, ਜਿਹੜੇ ਅਲੀ ਅਕਬਰ ਦੇ ਮਾਤਮੇ ਬੈਠੇ ਹੋ। ਤਾਰੀਖ ਦਾ ਨਾਮ ਆਇਆ, ਕਰਬਲਾ ਦਾ ਗਰੀਬ ਚੜ੍ਹਨਾ ਹੈ। ਸੈਦਾ ਰੋਵਣਾ ਲਿਓ ਬਸ ਪਿਆ, ਰਾਹਿਬ ਉੱਜੜ ਗਿਆ ਹੁਸੈਨ। ਬਿਸਮਿਲਲਾ ਕਰਾਂ ਬੈਨੋ ਸ਼ੇਰ ਮੈਂ ਲਫ਼ਜ਼ ਆਖਿਆ ਬੈ ਫਲਕ ਸ਼ੇਰ, ਕਿਸੇ ਹਾਏ ਕੀਤੀ, ਕਿਸੇ ਮਾਤਮ ਕੀਤਾ, ਕਿਸੇ ਚੁੱਪ ਕਰਕੇ ਸੁਣਿਆ, ਤੇਰੀ ਮੁਹੱਬਤ ਵੇਖ ਕੇ ਸੈਦਾ ਤੋਂ ਮਾਫ਼ੀ ਮੰਗ ਕੇ ਇੱਕ ਲਫ਼ਜ਼ ਹੋਰ ਆਦਾ ਬੈ ਜਾਨ। ਮੈਂ ਆਖਿਆ ਬਸ ਪਿਆ, ਰਾਹਿਬ ਉੱਜੜ ਗਿਆ ਹੁਸੈਨ, ਇੰਜਨ ਯਾਦ ਆਏ ਜਾਦਾ ਕੁਸ ਗਿਆ ਫਿਰਾ, ਲੁੱਟੀ ਗਈ ਭੈਣ। ਰੋਣ ਵਾਲੇ ਮੇਰੀ ਸੈਣ, ਬਿਰਾ ਮਰਾ ਕੇ ਨਸਲ ਮੁਕਾ ਕੇ, ਨਾ ਲੈਕ ਦੁਕਾਨ ਤੇ ਨਾ ਲੈਕ ਜ਼ੇਵਰ, ਲੈਕ ਹੱਥਾਂ 'ਚ ਪਾ ਕੇ ਇੱਜ਼ਤ ਵਾਲੇ ਬਿਰਾ ਦੇ ਲਾਸ਼ ਤੂੰ ਇੰਜ ਗੁਜ਼ਰੀਏ ਜਿਵੇਂ ਲੱਗਦਾ ਕੁਝ ਨਹੀਂ। ਇੱਜ਼ਤ ਵਾਲੇ ਵਾਲੀ ਅਕਬਰ ਦੀ ਜੰਜ ਲੈ ਕੇ ਟੁਰ ਪਈਏ, ਰਾਹ ਵਿੱਚ ਰਬੀ ਉਲ ਅਵਲ ਦਾ ਚੰਨ ਚੜ੍ਹ ਪਿਆ ਹੈ। ਇੱਜ਼ਤ ਵਾਲਿਓ ਰਹਿਬ ਨੌਕਰਾਂ ਨੂੰ ਸੜ ਕੇ ਆਦਾ, ਜਲਦੀ ਕਰੋ ਤਿਆਰੀਆਂ ਸ਼ੁਰੂ ਕਰੋ। ਇੱਜ਼ਤ ਵਾਲਿਓ ਯਾਰਾਂ ਰਬੀ ਉਲ ਅਵਲ ਦਾ ਡੀਂ ਚੜਿਆ, ਨੌਕਰ ਨੂੰ ਸੜ ਕੇ ਆਦਾ, ਜਲਦੀ ਕਰ ਮਕਾਨ ਸਜਾ, ਗਲੀਆਂ ਸਜਾ, ਗਲੀਆਂ ਵਿੱਚ ਕੀਮਤੀ ਕਾਲੀਨ ਵਿਛਾ। ਇਹਨਾਂ ਨੌਕਰ ਆਦਾ, ਗਲੀਆਂ 'ਚ ਕੀਮਤੀ ਕਾਲੀਨ ਕਿਉਂ ਵਿਛਣੇ? ਲੋਕ ਖਰਾਬ ਕਰੇ ਸੈਣ, ਰੋ ਕੇ ਆਦਾ, ਤੈਨੂੰ ਪਤਾ ਨਹੀਂ ਮੇਰੇ ਮੁਰਸ਼ਿਦ ਦਾ ਵੱਡਾ ਪੁੱਤਰ ਸਜਾਦ ਬੜਾ ਨਫੀਸ ਏ। ਰੋ ਕੇ ਆਦਾ, ਮਤਾਂ ਦੀਆਂ ਤਲੀਆਂ ਤੇ ਛਾਲੇ ਆ ਵੰਜੈਣ, ਮੇਰੀ ਖਿਦਮਤ 'ਚ ਫਰਕ ਆ ਵੈਸੀ। ਸਦਕੇ ਜਾਵਾਂ ਤੇਰੇ ਪੁੱਤਰਾਂ ਦੀ ਜ਼ਿੰਦਗੀ ਹੋਵੇ। ਰੋਣ ਵਾਲੇ ਡੀ ਲੈ ਗਈ ਐ ਰਾਤ, ਡਲ ਗਈ ਏ ਸਾਰੀ ਰਾਤ, ਰਹਿਬ ਤੇ ਰਹਿਬ ਦੀ ਜ਼ੌਜਾ ਮੁਸੱਲੇ ਤੇ ਇਬਾਦਤ ਕਰਦੇ ਰਹਿਣ। ਇਜ਼ਾਦਾ ਲਿਓ ਅੱਜ ਰਾਤ ਦਾ ਟਾਈਮ ਏ, ਰਹਿਬ ਦੀ ਜ਼ੌਜਾ ਮੁਸੱਲੇ ਤੇ ਇਬਾਦਤ ਕਰਦੀ ਹੋਏ ਰੋਂਦੀ ਹੋਈ ਜਾਣ ਪਈ ਏ। ਰਹਿਬ ਦੇਖ ਕੇ ਆਦਾ, ਮੈਂ ਖੁਸ਼ੀ ਦੇ ਆਂਸੂ ਆਖਾਂ ਜਾਂ ਬਾਦ ਸ਼ਗਲੀ ਆਖਾਂ, ਰੁੰਨੀ ਕਿਉਂ ਏ? ਰੋ ਕੇ ਆਦੀ ਖਾਬ ਵਿਚਾਲੇ ਪੈ ਬਨ ਰੇ ਕੁਛ ਦਿਨ ਰੇਤ ਉਤੇ ਕੋਈ ਗਾਨ ਆਸੇ ਕੋਈ ਹੋ ਅਲੀ ਅਕਬਰ ਦੇ ਮਾਤਮੇ ਬੈਠੇ ਸਦਕਾ ਜਾਵਾਂ।
ਰੋਣਾ ਦੇ ਮੁੱਕ ਗਈ ਰਾਤ ਦੀ ਚੱਲ ਪਿਆ ਏ ਰਹਿ ਵੇਖ ਨੌਕਰ ਨੂੰ ਸਾਹਮਣੇ ਸੜ ਕੇ ਆਦਾ ਮੈਂ ਕੁਰਾਨ ਚਾਹ ਕੇ ਮਕਾਨ ਦੀ ਛੱਤ ਤੇ ਬਹਿੰਦਾ ਜੇ ਤਾਂ ਕੁਰਾਨ ਦੀ ਆਵਾਜ਼ ਆਉਂਦੀ ਰਵੇ ਸਮਝਾਇਆ ਜੱਜ ਨਹੀਂ ਆਈ ਤਿਲਾਵਤ ਦੀ ਆਵਾਜ਼ ਰੁਕ ਮੰਜੇ ਸਮਝ ਮੰਜੇ ਜੋ ਅਲੀ ਅਕਬਰ ਦੀ ਜੱਜ ਮੇਰੇ ਸ਼ਹਿਰ ਚ ਆ ਗਈ ਏ ਰੋਣਾ ਦੇ ਮਕਾਨ ਦੀ ਛੱਤ ਤੇ ਆਇਆ ਕੁਰਾਨ ਬੈਠਾ ਪੜਦਾ ਏ ਜਾਂ ਇੱਕ ਬਦਮਾਸ਼ ਐਲਾਨ ਕਰਕੇ ਆਦਾ ਪੱਥਰ ਮਾਰੋ ਬਾਗੀ ਆ ਗਏ ਰੋਣਾ ਦੇ ਮੇਰੇ ਮੌਲਾ ਦੇ ਸਾਰਾ ਦੀ ਸਾਂਗ ਬਾਜ਼ਾਰ ਚ ਰੁਕ ਗਈ ਏ ਰਹਿਬ ਦੀ ਦੀਦ ਪਈਏ ਦੇ ਕੇ ਆਦਾ ਕੋਈ ਅਜੀਬ ਕਰੀਏ ਜਿਹੜਾ ਬਗੈਰ ਦਰ ਦੇ ਸੋਹਣਾ ਕੁਰਾਨ ਪਿਆ ਪੜਦਾ ਏ ਰੋਣਾ ਲਿਓ ਆਪਣਾ ਕੁਰਾਨ ਭੁੱਲ ਗਿਆ ਮਕਾਨ ਦੀ ਛੱਤ ਜ਼ਮੀਨ ਤੇ ਆਇਆ ਏ ਮੇਰੇ ਮੌਲਾ ਦੇ ਸਾਰਾ ਦੀ ਸਾਂਗ ਹੱਥ ਪਾਇਆ ਹੱਥ ਜੋੜ ਕੇ ਆਦਾ ਤੂੰ ਕਿੱਥੋਂ ਦਾ ਵਸਦਾ ਕਰੀਏ ਸਦਕੇ ਜਾਵਾਂ ਸਦਕੇ ਜਾਵਾਂ ਰੋਣਾ ਲਿਓ ਸ਼ਿਮਰ ਦੇ ਸਾਹਮਣੇ ਆ ਕੇ ਆਦਾ ਅੱਜ ਦੀ ਰਾਤ ਹੀ ਘਰ ਦਾ ਸਰ ਮੈਂ ਗੁੰਡੇ ਅਲੀ ਅਕਬਰ ਦਾ ਬਾਬਾ ਮੇਰੇ ਘਰ ਮਹਿਮਾਨ ਆਸੀ ਇਹਦਾ ਕੁਰਾਨ ਸੁਣ ਕੇ ਖੁਸ਼ ਹੋ ਸੀ ਰੋਣਾ ਲਿਓ ਸ਼ਿਮਰ ਬੇਗਰਾ ਬਾਦਾ ਕੋਈ ਆਮ ਸਾਤਾ ਨਹੀਂ ਹਕੂਮਤ ਦੇ ਬਾਗੀ ਦਾ ਸਾਰੇ ਰੋਣਾ ਲਿਓ 60,000 ਦਿਨਾਰ ਦਾ ਜ਼ਮਾਨਤ ਦੇ ਕੇ ਮੇਰੇ ਮੌਲਾ ਦਾ ਸਰ ਚਾ ਕੇ ਤੁਰ ਪਿਆ ਏ ਮਿੰਬਰ ਦੀ ਕਸਮ ਮੈਂ ਕੱਲਾ ਸਾਰ ਨਹੀਂ ਗਿਆ ਧੀਆਂ ਨਾਲ ਤੁਰ ਪਈਆਂ ਗਰੀਬ ਦੀਆਂ ਭੈਣਾਂ ਨਾਲ ਤੁਰ ਪਈਆਂ ਜਿਹੜੇ ਵੇਲੇ ਰਹਿਬ ਦੇ ਚਾਚਾ ਘਰ ਚ ਆਈਆਂ ਰਹਿਬ ਦੀ ਸੋਜਾ ਮੇਰੀ ਸੈਲ ਦੇ ਸਾਹਮਣੇ ਆ ਕੇ ਆ ਦੇ ਕਹਿ ਦੇਣ ਬੀਬੀ ਤੁਸੀਂ ਸਫ਼ਰ ਕਰਕੇ ਆਇਓ ਤੁਸੀਂ ਭੁੱਖੇ ਹੋ ਸੋ ਤੁਸੀਂ ਦੱਸੇ ਹੋ ਸੋ ਰੋ ਕੇ ਆ ਜੀ ਮੈਂ ਅਲੀ ਅਕਬਰ ਦੀ ਸ਼ਾਦੀ ਦਾ ਖਾਣਾ ਪਕਾਇਆ ਏ ਰੋਣਾ ਲਿਓ ਖਾਣੇ ਦਾ ਨਾਮ ਆਇਆ ਏ ਉੱਚਰਨ ਅਲੀ ਦੀਦੀ ਦੇ ਰੋ ਗਿਆ ਜੀ ਸਾਡੇ ਸੇਰਿਆਂ ਵੱਲ ਕੁੱਸ ਗਏ ਹਨ ਸਾਡੇ ਸੇਰ ਕਰੋ ਮਾਤਮ ਜਿਹੜਾ ਹੁਸੈਨ ਦੇ ਮਾਤਮ ਬਣ ਕੇ ਬੈਠੇ ਹੋ ਕੁੱਸ ਗਏ ਹਨ ਹੋਵੇ ਜੀ ਕਰਾਂ ਜੀ ਕਰਾਂ ਮੈਂ ਨੌਕਰਾਂ ਰੇਤ ਸੋਜਾ ਦੇ ਰਾਜ ਕਰੋ ਤੈਨੂੰ ਰੋਕਣ ਵਾਲਾ ਕੋਈ ਨਹੀਂ ਮੇਰੀ ਸੈਨ ਪਹਿਲਾਂ ਬੈਨ ਕਰਕੇ ਆ ਦਿਆ ਆਇਓ ਮੇਰਾ ਵੀਰ ਹੁਸੈਨ ਰੋਣਾ ਲਿਓ ਹੱਥ ਜੋੜ ਕੇ ਆ ਦਿਆ ਮਿੰਨਤ ਲਾਏ ਨਾ ਨਾ ਚਾਹੇ ਤਾਂ ਮੇਰੇ ਮੁਰਸ਼ਿਦ ਦਾ ਨਾ ਏ ਮਿੰਨਤ ਲਾ ਆਪਣੇ ਬਿਰਾ ਦੇ ਕਿਸੇ ਬਿਰਾ ਦਾ ਨਾ ਚਾਹ ਬੀਬੀ ਉੱਚਾ ਰੋ ਕੇ ਆ ਦਿਆ ਆਇਓ ਹਸਨ ਅਮੀਰ ਦਾ ਵੀਰ ਰੋ ਕੇ ਆ ਦੀਏ ਨਾ ਨਾ ਚਾਹੇ ਤਾਂ ਮੇਰੇ ਮੁਰਸ਼ੇ ਦੇ ਵੱਡੇ ਬਿਰਾ ਦਾ ਨਾ ਏ ਮਿੰਨਾ ਤਨਾ ਆਪਣੇ ਬਿਰਾ ਦੇ ਕਿਸੇ ਪੁੱਤਰ ਦਾ ਨਾ ਚਾ ਉੱਚਾ ਵੈਣ ਕਰਕੇ ਅੱਜ ਆਇਓ ਕਹਿਦੀ ਸਜਾਦ ਦਾ ਬਾਬਾ ਰੋ ਕੇ ਆ ਦੀਏ ਜੇ ਨਾਰਾਜ਼ ਨਾ ਹੋਵੇ ਆਪਣੇ ਬਿਰਾ ਦੇ ਕਿਸੇ ਧੀ ਦਾ ਨਾ ਚਾ ਇੱਜ਼ਤ ਲੋ ਮਦੀਨੇ ਦੇ ਪਾਸੇ ਮੂੰਹ ਕਰਕੇ ਅੱਜ ਆਇਓ ਨਿਖੜੀ ਸੁਰਾ ਦਾ ਬਾਬਾ ਹੱਥ ਜੋੜ ਕੇ ਆ ਦੀਏ ਜੇ ਨਾਰਾਜ਼ ਨਾ ਹੋਵੇ ਆਪਣੇ ਬਿਰਾ ਦੀ ਕਿਸੇ ਭੈਣ ਦਾ ਨਾ ਜਾ ਮੇਰੀ ਸੈਨ ਉੱਚਾ ਵੈਣ ਕਰਕੇ ਆ ਦੇ ਆਇਓ ਮੈਂ ਜ਼ੈਨਬ ਦਾ ਵੀਰ ਸੈਨ ਦਾ ਨਾਮ ਆਇਆ ਹੈ ਹੱਥ ਜੋੜ ਕੇ ਆ ਦੀਏ ਹਰ ਕੋਈ ਰੋ ਇੱਕ ਤੂੰ ਨਾ ਰੋ ਤੂੰ ਜੋ ਨਾ ਚਾਹੀਂਦੀ ਤੂੰ ਕੋਈ ਜ਼ੈਨਬ ਹੈ ਕਰ ਮਾਤਮ ਲੈ ਦੇ ਦਿਆ ਦਾ ਤੂੰ ਨਾ ਰੋ ਤੂੰ ਜੋ ਨਾ ਚਾਹੀਂਦੀ ਤੂੰ ਕੋਈ ਜ਼ੈਨਬ ਹੈ ਤੇਰੇ ਵੀਰ ਦਾ ਨਾ ਸਾਡੇ ਪੀਰ ਦਾ ਹੈ ਉਹ ਬੰਦਾ ਕਿਹੜਾ ਜਿਹੜਾ ਦਾ ਮੈਂ ਮਜਲੇ ਸਦਕਿਆਂ ਦੇ ਮੇਰੇ ਮੂੰਹ ਵਿੱਚੋਂ ਹਾਇ ਨਹੀਂ ਨਿਕਲੀ ਬਹਿ ਜਾਣ ਨੂੰ ਰਹਿਬ ਭੱਜ ਪਿਆ ਇਹਨੂੰ ਰਹਿਬ ਸੋਜਾ ਭੱਜ ਪਈਏ ਸੋਜਾ ਸਾਹਮਣੇ ਆ ਕੇ ਦੇ ਕੀ ਉਹ ਜੇ ਮਹਿਮਾਨ ਜਨ ਆਇਆ ਏ ਰੋ ਕੇ ਆ ਦੇ ਅੱਲਾ ਦੇ ਨਾਂ ਤੇ ਦੱਸਿਆ ਤੈ ਝਿਣਕਾਂ ਤਾਂ ਨਹੀਂ ਦਿੱਤੀਆਂ ਅਜਾ ਸਵਾਲ ਕਰਦੇ ਖੜੇ ਆਣ ਇਹਨੂੰ ਪਾਕਾਂ ਦੀ ਪਾਕ ਦਾ ਮਿੱਟੀ ਦੇ ਜਾਣ ਪਈਏ ਤੇ ਰੋ ਕੇ ਆ ਦੀਆਂ ਮੈਂ ਦੱਸਦੀਆਂ ਉਹ